भारत के गणतंत्र का है सारे जग में मान, दशकों से खिल रही है भारत माँ की शान। निर्देश कटारिया, विशाल वुड्स एवं स्टील फर्नीचर, खादर रोड, पुरकाजी, जिला मुजफ्फरनगर, उत्तर प्रदेश की ओर से गणतंत्र दिवस की हार्दिक शुभकामनाएं। नमस्कार, मैं प्रिया बौद्ध। प्राइम न्यूज 24 में आपका स्वागत है। खबर पंजाब के गुरदासपुर की है, जहां के ब्लॉक काहनूवाल के गांव दारापुर के सरकारी प्राइमरी स्कूल में बच्चों को केवल अध्यापक ही नहीं पढ़ाते, बल्कि स्कूल की हर दीवार और कक्षा भी बच्चों को कुछ ना कुछ सिखाती है। स्कूल स्टाफ की कड़ी मेहनत ने इसे जिले का नंबर 1 स्कूल बना दिया है। वही ये सरकारी स्कूल अपनी खूबसूरत इमारत के चलते बाकी सभी सरकारी स्कूलों के लिए मिसाल बनकर सामने आता दिखाई दे रहा है। स्कूल की इमारत देख लोग अपने बच्चों का दाखिला निजी स्कूल को छोड़ इस सरकारी स्कूल में करा रहे हैं। स्कूल के अध्यापिका पूनम जोत कौर की कड़ी मेहनत के चलते स्कूल आज क्षेत्र की ऊंचाइयों की बुलंदियां छू रहा है। पूनम जोत और उनके पति दोनों ही इस स्कूल में अध्यापक की ड्यूटी निभा रहे हैं और दोनों ने इस स्कूल को सुंदर बनाने के लिए अपने वेतन से 1.5 लाख रुपए भी खर्च किए हैं। अध्यापक पूनम जोत और मंजीत सिंह ने बताया कि स्कूल की हालत पहले बहुत खस्ता थी, जिसके बाद पूनम जोत ने स्कूल की दशा बदलने का मन बनाया। विदेश में रह रहे पंजाबी भाइयों ने भी काफी मदद की और इस स्कूल की इमारत को सुधारा गया और स्मार्ट क्लास का भी इंतजाम किया गया। स्कूल में साफ पानी के लिए आरओ लगवाया गया। प्रोजेक्ट के जरिए बच्चों को शिक्षा देने का प्रबंध किया गया। स्कूल में सफाई का खास ध्यान रखा जाता है। अध्यापिका पूनम ज्योत को कड़ी मेहनत के लिए 2016 और 2018 में भी सम्मानित किया गया है। स्कूल की हर कक्षा और दीवारें भी बच्चों को कुछ ना कुछ सिखाती हैं। वही स्कूल को लेकर गांव वासियों का कहना है कि पहले स्कूल के हालात काफी बदतर थे, लेकिन अब अध्यापक अध्यापिका पति पत्नी की मेहनत के चलते स्कूल के हालात पहले से काफी बेहतर हैं और बच्चों की पढ़ाई भी अच्छे तरीके से की जाती है। वही गांव वासियों का कहना है कि हमारे गांव के सरकारी स्कूल जैसा आसपास के इलाके में और कोई स्कूल दिखाई नहीं देता है। प्राइम न्यूज 24 के लिए विकी मलिक की खास रिपोर्ट। सर, मैं 2009 इतने ज्वाइन किया। ਜਦੋਂ ਮੈਂ ਜੁਆਇਨ ਕੀਤਾ ਸੀ ਤਾਂ ਉਦੋਂ ਸਕੂਲ ਦੀ ਹਾਲਤ ਜਿਹੜੀ ਆ ਕੋਈ ਵਧੀਆ ਹਾਲਤ ਨਹੀਂ ਗਿਣੀ ਜਾ ਸਕਦੀ ਸੀਗੀ। ਉਦੋਂ ਮੈਂ ਜਿਹੜੇ ਬੱਚਿਆਂ ਦੀ ਮੇਨ ਗੱਲ ਕਰਾਂਗੀ, ਬੱਚਿਆਂ ਦੀ ਗਿਣਤੀ ਵੀ ਘੱਟ ਸੀਗੀ ਔਰ ਬੱਚੇ ਜਿਹੜੇ ਆ ਸਕੂਲ ਆਉਣ ਤੋਂ ਕਤਰਾਉਂਦੇ ਸੀਗੇ। ਇਹਨਾਂ ਨੂੰ ਘਰ ਘਰ ਜਾ ਕੇ ਮੋਟੀਵੇਸ਼ਨ, ਇਹਨਾਂ ਦੇ ਪੇਰੈਂਟਸ ਨਾਲ ਗੱਲ ਕਰਕੇ, ਡੇਲੀ ਇਹਨਾਂ ਦੇ ਘਰਾਂ 'ਚ ਵਿਜ਼ਿਟ ਕਰ ਕਰਕੇ ਮੈਂ ਇਹਨਾਂ ਦੀ ਗਿਣਤੀ ਮਤਲਬ ਜਿਹੜੀ ਆ ਇਹਨਾਂ ਨੂੰ ਪਹਿਲਾਂ ਤਾਂ ਪੰਕਚੁਅਲ ਕੀਤਾ ਕਿ ਇਹ ਜਿਹੜੇ ਆ ਸਕੂਲ ਰੈਗੂਲਰ ਆਉਣ। ਉਸ ਤੋਂ ਬਾਅਦ ਜਦੋਂ ਸਾਡਾ ਪਿੰਡ ਦੇ ਵਿੱਚ ਇੱਕ ਮੈਸੇਜ ਚਲਾ ਗਿਆ ਕਿ ਸਕੂਲ ਤੋਂ ਬੱਚੇ ਨੂੰ ਕਿਸੇ ਨੂੰ ਛੁੱਟੀ ਨਹੀਂ ਕਰਨ ਦਿੰਦੇ, ਮੈਮ ਆਪ ਆ ਜਾਂਦੇ ਆ ਜਾਂ ਦੂਸਰੇ ਮੈਮ ਆ ਜਾਂਦੇ ਨੇ, ਤਾਂ ਉਹਨਾਂ ਨੇ ਇੱਕ ਏਮ ਬਣਾ ਲਿਆ ਕਿ ਬੱਚਿਆਂ ਨੂੰ ਸਕੂਲ ਭੇਜਣਾ ਆ। ਸਰ, ਜਦੋਂ ਮੈਂ ਆਈ ਸੀ 2009 ਵਿੱਚ, ਆਪਾਂ ਗੱਲ ਕਰੀਏ, ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਜਿਹੜੇ ਸੀਗੇ ਉਹ ਸੀਗੇ ਸਲਵਿੰਦਰ ਸਿੰਘ, ਸਰਦਾਰ ਸਲਵਿੰਦਰ ਸਿੰਘ ਸਮਰਾ ਜੀ, ਜੋ ਇਸ ਟਾਈਮ ਅੰਮ੍ਰਿਤਸਰ ਦੇ ਸੈਕੰਡਰੀ ਦੇ ਡੀਓ ਨੇ। ਉਹਨਾਂ ਨੇ ਆ ਕੇ ਸਾਨੂੰ ਬਹੁਤ ਮੋਟੀਵੇਟ ਕੀਤਾ। ਉਹਨਾਂ ਦੇ ਮੋਟੀਵੇਸ਼ਨ ਦੇ ਸਦਕਾ ਹੀ ਅਸੀਂ ਜਿਹੜਾ ਕੰਮ ਸਟਾਰਟ ਕੀਤਾ ਸੀ। ਉਦੋਂ ਸ਼ੌਂਕ ਸੀ, ਸ਼ੌਂਕ ਨਾਲ ਸ਼ੁਰੂ ਕੀਤਾ ਸੀ, ਪਰ ਇਸ ਸਮੇਂ ਹੁਣ ਇਹ ਜਨੂੰਨ ਬਣ ਗਿਆ ਮੇਰੇ ਵਾਸਤੇ, ਕਿਉਂਕਿ ਕੋਈ ਵੀ ਮੁਕਾਮ ਜਿਹੜਾ ਲੈ ਲੈਣਾ ਉਹ ਔਖਾ ਹੁੰਦਾ, ਪਰ ਉਹ ਸਭ ਤੋਂ ਔਖਾ ਹੁੰਦਾ ਉਸ ਮੁਕਾਮ ਨੂੰ ਬਣਾਈ ਰੱਖਣਾ। ਮੈਂ ਜਿਹੜਾ ਆਪਣੇ ਕੋਲੋਂ ਪਹਿਲਾਂ ਨੀਅਰ ਅਬਾਊਟ 1.5 ਲੱਖ ਦੇ ਕਰੀਬ ਖਰਚ ਕਰ ਚੁੱਕੀ ਸੀ। ਆਫਿਸ ਬਣਾਇਆ, ਸਮਾਰਟ ਰੂਮ ਬਣਾਇਆ, ਹੋਰ ਜਿਹੜੀ ਚੀਜ਼ ਮੈਨੂੰ ਲੱਗੀ ਕਿ ਬਹੁਤ ਜ਼ਰੂਰੀ ਆ ਸਾਡੇ ਸਕੂਲ ਲਈ, ਉਹ ਬਣਾਈ। ਉਸ ਤੋਂ ਬਾਅਦ ਫਿਰ ਲੋਕਾਂ ਨੂੰ ਜਿਵੇਂ ਵਿਸ਼ਵਾਸ ਹੋ ਗਿਆ ਸਾਡੇ 'ਤੇ ਵੀ ਇੱਥੇ ਕੰਮ ਹੋ ਰਿਹਾ ਦਾਰਾਪੁਰ ਸਕੂਲ, ਕਿ ਸਾਲ ਦੇ ਵਿੱਚ ਹੀ ਸਾਡਾ ਜਿਹੜਾ ਸਕੂਲ ਦਾ ਦਿੱਖ ਟੋਟਲੀ ਚੇਂਜ ਹੋ ਗਈ ਸੀਗੀ। ਅਤੇ ਜਦੋਂ ਇਹ ਸਾਨੂੰ ਲੋਕਾਂ ਕੋਲੋਂ ਮਿਲ ਗਿਆ, ਮਤਲਬ ਲੋਕਾਂ ਨੂੰ ਪਤਾ ਲੱਗ ਗਿਆ ਵੀ ਹਾਂ ਸਕੂਲ 'ਤੇ ਕੰਮ ਹੋ ਰਿਹਾ, ਤਾਂ ਉਹਨਾਂ ਨੇ ਸਾਡੇ ਨਾਲ ਬਹੁਤ ਸਾਥ ਦਿੱਤਾ। ਕੁਛ ਥਰੂ ਫੇਸਬੁੱਕ ਕਹਿ ਲਓ, ਸਾਡੇ ਨਾਲ ਲੋਕ ਜੁੜੇ ਨੇ, NRIs ਜੁੜੇ ਨੇ, ਉਹਨਾਂ ਨੇ ਸਾਨੂੰ ਬਹੁਤ ਸਾਥ ਦਿੱਤਾ। ਸੋ ਮੇਰੀ ਤਾਂ ਸਾਰਿਆਂ ਨੂੰ ਬੇਨਤੀ ਇਹੀ ਆ ਕਿ ਕੋਈ ਵੀ ਚੀਜ਼ ਜਦੋਂ ਬੰਦਾ ਮਨ ਵਿੱਚ ਧਾਰ ਲੈਂਦਾ ਤਾਂ ਉਹਦੇ ਵਾਸਤੇ ਜਿਹੜਾ ਅਸੀਂ ਇਹ ਕਹਿ ਲਈਏ ਕਿ ਆਪਾਂ ਐਕਸਕਿਊਜ਼ ਲਗਾ ਲੈਂਦੇ ਹਾਂ ਕਈ ਵਾਰੀ ਕਿ ਸਾਡੇ ਕੋਲ ਉਹ ਸੋਰਸਿਸ ਨਹੀਂ ਹੈਗੇ, ਸੋਰਸਿਸ ਸਾਰਿਆਂ ਕੋਲ ਉਹੋ ਜਿਹੇ ਹੀ ਹੁੰਦੇ ਆ, ਬਸ ਇੱਕ ਵਿਸ਼ਵਾਸ ਅਤੇ ਦ੍ਰਿੜ ਇਰਾਦਾ ਬਣਾ ਕੇ ਚੱਲ ਪਓ ਅਤੇ ਮੰਜ਼ਿਲਾਂ ਦੂਰ ਨਹੀਂ ਹੁੰਦੀਆਂ। ਅਕਸਰ ਕਿਹਾ ਜਾਂਦਾ ਕਿ ਤੁਰਨ ਵਾਲੇ ਨਹੀਂ ਬਣਾਉਂਦੇ ਰਾਹ ਆਪੇ, ਭਾਵੇਂ ਅੜਚਣਾਂ ਦੇ ਲੱਖਾਂ ਢੇਰ ਦੀ ਦੇ, ਸੋ ਜ਼ਵਾਨਾਂ ਲਈ ਸਦਾ ਹੀ ਪੁੰਨਿਆ ਹੈ
ਬੇਸਮਝਾਂ ਨੂੰ ਦਿਨੇ ਹਨੇਰ ਦੀ ਦੇ। ਔਖਾ ਕੰਮ ਨਹੀਂ ਕੋਈ ਜਹਾਨ ਉੱਤੇ ਐ, ਪਰ ਕਰਨਾ ਸਦਾ ਆਰੰਭ ਔਖਾ। ਹੋਵੇ ਹੌਸਲਾ ਚੁੱਕ ਪਹਾੜ ਲਈਏ, ਬਾਜ ਹੌਸਲੇ ਚੁੱਕਣਾ ਖੰਭ ਔਖਾ, ਚੁੱਕਣਾ ਖੰਭ ਔਖਾ। ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜਦੋਂ ਅਸੀਂ ਸੋਚ ਲਾਂਗੇ ਕਿ ਅਸੀਂ ਕੁਛ ਕਰਨਾ ਆ, ਤਾਂ ਸਾਨੂੰ ਪਹਿਲਾਂ ਆਪ ਲੋਕਾਂ ਲਈ ਰੋਲ ਮਾਡਲ ਬਣਨਾ ਪਏਗਾ, ਆਪਣੀ ਜੇਬ 'ਚੋਂ ਖਰਚ ਕਰਨਾ ਪਏਗਾ। ਫਿਰ ਲੋਕ ਕੋਈ ਇਹੋ ਜਿਹੇ ਨਹੀਂ ਕਿ ਜਿਹੜੇ ਸਾਡੇ ਨਾਲ ਨਾ ਤੁਰਨ, ਸਾਰੇ ਹੀ ਨਾਲ ਤੁਰਦੇ ਆ। 2016 ਵਿੱਚ ਮੈਨੂੰ ਜਿਹੜਾ ਸੀਗਾ ਅਨਿਲ ਕੁਮਾਰ ਜੋਸ਼ੀ ਜੀ, ਜਿਹੜੇ ਉਹ ਬੈਸਟ ਟੀਚਰ ਦਾ ਅਵਾਰਡ 15 ਅਗਸਤ 'ਤੇ ਦੇ ਦਿੱਤਾ ਸੀ ਉਹਨਾਂ ਨੇ। ਇਸ ਵਾਰ ਜਦੋਂ ਸ਼੍ਰੀ ਵਿਪੁਲ ਉਜਵਲ ਜੀ ਡਿਪਟੀ ਕਮਿਸ਼ਨਰ ਜੀ ਸਾਡੇ, ਉਹਨਾਂ ਨੇ ਮੈਨੂੰ ਟੀਚਰਸ ਡੇ 'ਤੇ ਸਨਮਾਨਿਤ ਕੀਤਾ ਸੀਗਾ ਬੈਸਟ ਟੀਚਰ ਨਾਲ ਹੀ। ਭਾਅ ਜੀ ਚਲੋ ਪਹਿਲਾਂ ਵੀ ਅਸੀਂ ਛੋਟੇ ਛੋਟੇ ਪੜ੍ਹਦੇ ਰਹੇ ਹਾਂ, ਸਕੂਲ ਦਾ ਬਹੁਤ ਹੀ ਮਾੜਾ ਹਾਲਾਤ ਸੀ। ਜਦੋਂ ਦੇ ਵੀ ਭਾਅ ਜੀ ਹੁਣੇ ਆਏ ਆ, ਦੋਵੇਂ ਜੀ ਇਹਨਾਂ ਦੀ ਡਿਊਟੀ ਇੱਥੇ ਬਣੀ ਆ, ਬਹੁਤ ਹੀ ਵਧੀਆ ਤਰੱਕੀ ਕੀਤੀ ਆ। ਬੱਚੇ ਵੀ ਪੜ੍ਹਦੇ ਲਿਖਦੇ ਬਹੁਤ ਵਧੀਆ, ਹਿੰਦੀ ਇੰਗਲਿਸ਼ ਪੜ੍ਹਦੇ ਆ। ਪਹਿਲਾਂ ਜਦ ਕਿ ਇੰਗਲਿਸ਼ ਦਾ ਪਤਾ ਹੀ ਨਹੀਂ ਹੁੰਦਾ ਪੰਜਾਬੀ ਸਕੂਲਾਂ ਵਿੱਚ, ਇਹਨਾਂ ਦੋਵਾਂ ਜੀਆਂ ਦੀ ਬਦੌਲਤ ਇੰਨੀ ਤਰੱਕੀ ਹੋ ਗਈ ਵੀ ਸਾਡਾ ਸਕੂਲ ਹੁਣ ਦੂਰੋਂ ਪਾ ਲੱਗਦਾ ਬਾਹਰ ਜ਼ਿਲ੍ਹਿਆਂ ਵਿੱਚ ਵੀ ਦਾਰਾਪੁਰ ਸਕੂਲ ਹੈਗਾ ਜੀ। ਅੱਜ ਤੋਂ ਲੱਗ ਕੇ ਨਾ 5-7 ਸਾਲ ਪਹਿਲਾਂ, ਜਦੋਂ ਇਹਨਾਂ ਦੀ ਹਾਜ਼ਰੀ ਨਹੀਂ ਸੀ, ਉਦੋਂ ਇੱਥੇ ਜਿਹੜੇ ਸਾਈਆਂ ਦੇ ਜਾਣੇ ਹਨ 5-10 ਹੀ ਆਉਂਦੇ ਹਨ, ਵੱਧ ਨਹੀਂ ਹਨ ਆਉਂਦੇ। ਜ਼ਿਮੀਂਦਾਰ ਤਾਂ ਭੇਜਦੇ ਨਹੀਂ ਹਨ ਵੀ ਇੱਥੇ ਕੱਖ ਨਹੀਂ ਜੀ, ਕੱਖ ਨਹੀਂ। ਬਾਕੀ ਤੁਸੀਂ ਆਪ ਹੀ ਵੇਖਣ ਡੇ ਹੋ ਜੋ ਕੁਝ ਰੰਗ ਰੋਗਨ ਹੋਏ ਨੇ ਕਲੀਆਂ ਆਮ ਸਕੂਲਾਂ ਦੇ ਵਿੱਚ ਹੀ ਹਨ। ਹੁਣ ਇਹ ਸਕੂਲ ਸਕਾਲ ਜਿਉਂ ਦੇ ਆਏ ਨੇ ਨਾ, ਬਿਲਕੁਲ ਠੀਕ ਠਾਕ ਚੱਲਦਾ। ਮੈਂ ਇਹ ਕਹਿੰਦਾ ਜੀ, ਸਾਡੇ ਜਦੋਂ ਦਾ ਸਕੂਲ 5-10 ਸਾਲ ਤੋਂ ਲੈ ਕੇ ਇੰਨੀ ਸਟਾਫ ਨੇ ਮਿਹਨਤ ਕੀਤੀ ਆ ਵੀ ਮੇਰੀ ਮਿਸਾਲ ਆ ਕਿ ਸਾਡੇ ਬਲਾਕ ਕਾਨੂੰਨ ਦੇ ਵਿੱਚ ਕੋਈ ਇਹੋ ਜਿਹਾ ਸਕੂਲ ਨਹੀਂ ਹੋਏਗਾ, ਇਹੋ ਜਿਹੀ ਪੜ੍ਹਾਈ ਨਹੀਂ ਹੋਏਗੀ। ਜਿੰਨੀ ਇੱਥੇ ਪੜ੍ਹਾਈ ਹੋਈ ਆ, ਜਿੰਨਾ ਇੱਥੇ ਸਕੂਲ ਦਾ ਵਿਕਾਸ ਹੋਇਆ, ਇੰਨੀ ਮਿਹਨਤ ਇਹਨਾਂ ਨੇ ਕੀਤੀ ਆ। ਸਕੂਲ ਦਾ ਤੁਸੀਂ ਢੰਗ ਤਰੀਕਾ ਦੇਖ ਲਓ, ਮੇਰਾ ਖਿਆਲ ਨਹੀਂ ਤੁਹਾਨੂੰ ਕੋਈ ਸਕੂਲ ਇਹੋ ਜਿਹਾ ਲੱਭੇਗਾ ਵੀ ਜਿੰਨਾ ਇਹਨਾਂ ਨੇ ਵਿਕਾਸ ਕੀਤਾ, ਜਿੰਨਾ ਦੀ ਸਫਾਈ ਆ, ਜਿੰਨਾ ਜੇ ਸਫਾਈ ਆ ਅਤੇ ਪੜ੍ਹਾਈ ਵੀ ਬਹੁਤ ਆ। ਪਹਿਲਾਂ ਸਕੂਲ ਦੇ ਕੋਈ ਬਹੁਤੇ ਚੰਗੇ ਹਾਲਾਤ ਨਹੀਂ ਸੀਗੇ, ਬਿਲਡਿੰਗ ਮਾੜੀ ਸੀਗੀ, ਬੱਚੇ ਜਿਹੜੇ ਆ ਉਹ ਸਕੂਲ ਨਹੀਂ ਸੀ ਆਉਂਦੇ। ਪਰ 2009 ਤੋਂ ਜਦੋਂ ਤੋਂ ਮੈਡਮ ਪੂਨਮਜੋਤ ਕੌਰ ਜਿਹੜੀ ਆ, ਮੇਰੇ ਵਾਈਫ ਵੀ ਨੇ ਇੱਥੇ ਉਹਨਾਂ ਨੇ ਜੁਆਇਨ ਕੀਤਾ, ਹੁਣ ਇੱਕ ਲਗਨ ਆ ਇਹਨਾਂ ਦੀ, ਇੱਕ ਸੁਪਨਾ ਆ ਵੀ ਮੈਂ ਬੱਚਿਆਂ ਨੂੰ ਵਧੀਆ ਪੜ੍ਹਾਉਣਾ ਆ ਅਤੇ ਇਹਨਾਂ ਦੀ ਅਪਲਿਫਟਮੈਂਟ ਜਿਹੜੀ ਬਹੁਤ ਵਧੀਆ ਕਰਨੀ ਆ। ਉਸ ਦੇ ਅਕੋਰਡਿੰਗਲੀ ਇਹਨਾਂ ਨੇ ਘਰ ਘਰ ਜਾਣਾ ਸ਼ੁਰੂ ਕਰ ਦਿੱਤਾ ਅਤੇ ਜਿਹੜੇ ਬੱਚੇ ਆ ਉਹ ਸਕੂਲ ਲਿਆਉਣੇ ਸ਼ੁਰੂ ਕਰ ਦਿੱਤੇ, ਕਿਉਂਕਿ ਪਹਿਲਾਂ ਇਹ ਬੱਚੇ ਇਨਰੋਲਮੈਂਟ ਬੜੀ ਸੀਗੀ ਪਰ ਬੱਚੇ ਸਕੂਲ ਨਹੀਂ ਸੀ ਆਉਂਦੇ। ਮੈਂ ਤਾਂ ਸੁਣਿਆ ਵੀ ਇਹ ਸਕੂਲ ਨੂੰ ਪਹਿਲਾਂ ਖੋਤੀ ਸਕੂਲ ਵੀ ਕਹਿੰਦੇ ਸੀਗੇ। ਅਸੀਂ ਇੱਕ ਸੁਪਨਾ ਧਾਰਿਆ ਸੀਗਾ ਵੀ ਇਹ ਸਕੂਲ ਦਾ ਜਿਹੜਾ ਵਾ ਉਹ ਨਾਂ ਬਦਲ ਦੇਣਾ। ਅਸੀਂ ਉਸ ਸਕੂਲ ਤੋਂ ਜਿਹੜੇ ਸਰਕਾਰੀ ਪ੍ਰਾਇਮਰੀ ਸਕੂਲ ਦਾਰਾਪੁਰ ਨੂੰ ਇੱਕ ਨਖਿੱਧ ਨਾਂ ਨਾਲ ਜਾਣਿਆ ਜਾਣਾ ਜਾਂਦਾ ਸੀਗਾ, ਅਸੀਂ ਹੁਣ ਇਸ ਸਕੂਲ ਨੂੰ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦਾਰਾਪੁਰ ਬਣਾ ਦਿੱਤਾ ਹੈ, ਜੋ ਕਿ ਆਪਾਂ ਜਿਹੜਾ ਸਾਡਾ ਸੁਪਨਾ ਹੈ ਕਿ ਪੰਜਾਬ ਵਿੱਚ ਇੱਕ ਨੰਬਰ ਦਾ ਸਕੂਲ ਹੋਵੇਗਾ। ਇੱਥੇ ਬੱਚਿਆਂ ਨੂੰ ਆਪਾਂ ਜਿਹੜੀ ਆ ਉਹ ਪਹਿਲੀ ਤੋਂ ਲੈ ਕੇ ਤੀਸਰੀ ਤੱਕ ਇੰਗਲਿਸ਼ ਸਟਾਰਟ ਕਰ ਦਿੱਤੀ ਆ, ਨੈਕਸਟ ਸੈਸ਼ਨ ਤੋਂ ਚੌਥੀ ਪੰਜਵੀਂ ਵੀ ਜਿਹੜੀ ਆ ਉਹ ਇੰਗਲਿਸ਼ ਸਟਾਰਟ ਕਰ ਦੇਣੀ ਆ, ਟੋਟਲ ਇੰਗਲਿਸ਼ ਮੀਡੀਅਮ ਹੋਏਗਾ। ਸਕੂਲ ਦੇ ਵਿੱਚ ਇਸ ਵੇਲੇ RO ਠੰਡੇ ਪਾਣੀ ਲਈ ਵਾਟਰ ਕੂਲਰ ਹੈਗਾ, ਸਾਫ਼ ਪਾਣੀ ਲਈ ਆ ਸਮਰਸੀਬਲ ਬੋਰ ਕਰਵਾਇਆ, ਸਮਾਰਟ ਰੂਮ ਬਣਾਇਆ ਆਪਾਂ ਤਿਆਰ ਕੀਤਾ, ਪ੍ਰੋਜੈਕਟਰ ਰਾਹੀਂ ਬੱਚਿਆਂ ਨੂੰ ਜਿਹੜੀ ਆ ਉਹ ਪੜ੍ਹਾਈ ਕੀਤੀ ਜਾਂਦੀ ਹੈ, ਕਿਉਂਕਿ ਆਡੀਓ ਵਿਜ਼ੂਅਲ ਏਡਸ ਰਾਹੀਂ ਜਦੋਂ ਬੱਚੇ ਦੇਖਦੇ ਆ ਕੁਝ ਉਹ ਜਲਦੀ ਸਮਝਦੇ ਆ। ਦੂਸਰਾ ਆਪਾਂ ਇੰਗਲਿਸ਼ 'ਤੇ ਬਹੁਤ ਜ਼ਿਆਦਾ ਜ਼ੋਰ ਦੇ ਰਹੇ ਹਾਂ, ਕਿਉਂਕਿ ਆਮ ਜਿਹੜੇ ਪ੍ਰਾਈਵੇਟ ਸਕੂਲ ਆ ਉਹਨਾਂ ਦਾ ਹੁੰਦਾ ਟ੍ਰੈਂਡ ਹੁੰਦਾ ਹੈ ਕਿ ਆਪਾਂ ਇੰਗਲਿਸ਼ ਪੜ੍ਹਾਉਂਦੇ ਹਾਂ, ਸਾਡਾ ਜਿਹੜਾ ਸਾਰਾ ਸਟਾਫ ਆ ਉਹ ਇੱਕ ਰਲ ਕੇ ਇੱਕ ਟੀਮ ਵਜੋਂ ਕੰਮ ਕਰਦਾ ਆ। ਪਰ ਜਿਹੜਾ ਮੇਰਾ ਸੁਪਨਾ ਆ, ਮੇਰਾ ਸੁਪਨਾ ਇਹ ਆ ਵੀ ਮੈਂ ਇੱਕ ਕੰਪਿਊਟਰ ਲੈਬ ਤਿਆਰ ਪੂਰੀ ਕਰਾਂ ਜਿਹਦੇ ਵਿੱਚ ਬੱਚੇ ਪਹਿਲਾਂ ਸੁਣਨ ਫਿਰ ਬੋਲਣ, ਉਹਨਾਂ ਦੀ ਜਿਹੜੀ ਲੈਂਗੁਏਜ ਕੋਈ ਵੀ ਲੈਂਗੁਏਜ ਚਾਹੇ ਉਹ ਇੰਗਲਿਸ਼ ਆ, ਹਿੰਦੀ ਆ, ਪੰਜਾਬੀ ਆ, ਉਹਦੀ ਲੈਂਗੁਏਜ ਉਹਨਾਂ ਦੀ ਪਰਫੈਕਟ ਹੋ ਸਕੇ, ਉਹ ਪੂਰੇ ਸੰਸਾਰ ਨਾਲ ਜੁੜ ਸਕਣ, ਜੋ ਕਿ ਇੱਕ ਮਾਡਲ ਸਕੂਲ ਦੇ ਵਿੱਚ ਹੁੰਦਾ। ਜਿਹੜਾ ਸਾਡਾ ਸੁਪਨਾ ਹੈ ਸਕੂਲ ਨੂੰ ਇੱਕ ਪੰਜਾਬ ਦਾ ਨਹੀਂ ਪੂਰੇ ਇੰਡੀਆ ਦਾ ਇੱਕ ਮਾਡਲ ਸਕੂਲ ਬਣਾਉਂਦਾ ਆ।